ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ ਸੋਨੀਆ ਵੈਸਟ। ਵੈਲਕਮ ਟੂ ਸਾਂਝੀ ਗੱਲਬਾਤ। ਪਿਛਲੇ ਹਫਤੇ ਅਸੀਂ ਲੈ ਕੇ ਆਏ ਸੀ MLA ਸਟੀਵ ਕੂਨਰ ਨੂੰ ਟੂ ਦ ਸਟੂਡੀਓ ਤੇ ਅੱਜ ਫਿਰ ਪਾਰਟ 2 ਸਾਡਾ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਸੋ ਵੈਲਕਮ ਅਗੇਨ ਟੂ ਦ ਸਟੂਡੀਓ MLA ਸਟੀਵ ਕੂਨਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਨਾਈਸ ਟੂ ਸੀ ਯੂ। ਅਸੀਂ ਗੱਲ ਕਰ ਰਹੇ ਸੀਗੇ ਤਾਂ ਸਾਡਾ ਟਾਈਮ ਹੋ ਗਿਆ ਸੀ, ਸੋ ਵੀਰ ਗੋਇੰ ਟੂ ਕੰਟੀਨਿਊ ਦ ਕਨਵਰਸੇਸ਼ਨ। ਅਸੀਂ ਗੱਲ ਕਰ ਰਹੇ ਸੀ ਡਰੱਗਸ ਬਾਰੇ, ਯੂਰ ਬਿਲ M213 which got voted down। ਸੋ ਉਹਦੇ ਬਾਰੇ ਤੁਸੀਂ ਦੱਸ ਰਹੇ ਸੀ ਕਿ ਕਈ ਜਿਹੜੇ ਬੱਚੇ ਕਹਾਂਗੇ 30 ਸਾਲਾਂ ਦੇ, they're adults but still they're kids, their parents are still alive, ਪਰ ਉਹ ਬੱਚੇ ਕਈ ਡਰੱਗਸ ਤੋਂ ਮਰ ਜਾਂਦੇ ਆ, ਪਰ ਸਾਰੇ ਕਹਿੰਦੇ ਹਾਰਟ ਅਟੈਕ ਤੋਂ ਮਰੇ ਆ। ਸਾਡੀ ਕਮਿਊਨਿਟੀ ਲੁਕਾਉਣਾ ਚਾਹੁੰਦੇ ਆ, ਪਰ ਇਟਸ ਅ ਬਿਗ ਪ੍ਰੋਬਲਮ ਕਰਕੇ ਜਿਹੜੇ ਡਰੱਗਸ ਹੁਣ ਲੈ ਰਹੇ ਆ ਨਿਆਣੇ ਯੂਥ, ਉਹ ਡਰੱਗਸ ਜਿਹੜੇ 20 ਸਾਲ ਪਹਿਲਾਂ ਸੀ completely different. Fentanyl is a big problem. Big problem. Okay, so let's continue the conversation. So big problem ਹੈਗੀ ਆ। ਸੋ ਜੋ ਸਾਨੂੰ ਕਰਨਾ ਚਾਹੀਦਾ ਹੈਗਾ, ਸਾਨੂੰ ਇਹ ਵੀ ਦੇਖਣੀ ਚਾਹੀਦੀ ਹੈ ਜਦੋਂ ਬੱਚੇ ਯੰਗ ਆ, ਹਾਂਜੀ, ਲਾਈਕ ਜਿਹੜੇ ਗ੍ਰੇਡ ਸਕੂਲ ਜਾਂਦੇ ਹੈਗੇ ਆ, ਉਤੋਂ ਸ਼ੁਰੂ ਬਾਅਦ ਹੋਣੀ ਚਾਹੀਦੀ ਹੈ ਐਜੂਕੇਸ਼ਨ, ਰਾਈਟ? ਸੋ ਡਰੱਗ ਯੂਜ਼ ਪ੍ਰੀਵੈਂਸ਼ਨ ਐਜੂਕੇਸ਼ਨ ਇਨ ਸਕੂਲਸ ਐਕਟ ਮੇਰੇ ਬਿੱਲ ਦਾ ਨਾਂ ਸੀ। ਐਂਡ ਜਿਹੜੀ NDP ਸਰਕਾਰ ਆ, ਉਹ ਇੱਕ ਵਰਡ ਸੀਗਾ in the whole bill. Okay. Stigma. Stigma. Right? So a lot of other words in the bill. Yes. Throughout the whole bill. Yes. There's one word, stigma, that appeared only once in the whole bill. Right. Over that, us karke, one word karke, inhone kiya, oh yeah, language concerning ya, nahi karna hega, support nahi karna hega. And par main inhanu kiya in my closing debate. Main kiya, look, you can support drug use prevention education today. Yes. And because ਤੁਹਾਡੇ ਕੋਲ ਜਿਹੜੀ majority ਹੈਗੀ ਆ, ਤੁਸੀਂ next stage ਤੇ ਜਿਹੜੀ committee stage ਹੁੰਦੀ ਹੈ, next stage ਤੇ ਤੁਸੀਂ ਉਦੋਂ alternate word ਪਾ ਸਕਦੇ ਹੋ, ਯੂਜ਼ ਕਰ ਸਕਦੇ। ਸਟੀਵ, ਇਹਦੇ ਬਾਰੇ ਮੈਂ ਥੋੜਾ ਜਿਹਾ ਐਕਸਪਲੇਨ ਕਰਨਾ ਚਾਹੁੰਦੀ ਕਿ ਮੈਨੂੰ ਪਤਾ ਤੁਸੀਂ ਕਾਹਦੀ ਗੱਲ ਕਰ ਰਹੇ, ਪਰ ਜਿਹੜੇ ਸਾਡੇ ਦਰਸ਼ਕ ਉਹ ਸੋਚਦੇ ਹੋਣੇ ਸਟਿਗਮਾ ਪੇ ਵਾਟ ਡਜ਼ ਦੈਟ ਮੀਨ। ਸੋ ਮਤਲਬ ਇਹ ਆ, ਉਹਨਾਂ ਨੂੰ ਗੁੱਸਾ ਲੱਗਿਆ ਪਏ ਜਿਹੜੇ ਡਰੱਗ ਲੈਂਦੇ ਆ, ਉਹਨਾਂ ਨੂੰ ਅਸੀਂ ਅਪਸੈਟ ਨਹੀਂ ਕਰਨਾ, ਉਹਨਾਂ ਨੂੰ ਅਸੀਂ ਜੱਜਮੈਂਟ ਦੇ ਨਾਲ ਅਸੀਂ ਉਹਨਾਂ ਨੂੰ ਸਟਿਗਮਾ ਪੇ ਤੁਸੀਂ ਇੱਦਾਂ ਦੇ, ਤੁਸੀਂ ਡਰੱਗ ਕਰਦੇ ਆ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਉਹਨਾਂ ਨੇ ਕਿਹਾ ਵੀ ਉਹ ਲਫ਼ਜ਼ ਨਹੀਂ ਯੂਜ਼ ਕਰਨਾ ਚਾਹੀਦਾ। Would that be an accurate description? ਉਹ ਉਹਨਾਂ ਦੀ ਵੀ ਲੌਜਿਕ ਸੀਗਾ, ਉਹਨਾਂ ਦਾ ਜੋ ਕੋਸ਼ਿਸ਼ ਕਰ ਰਹੇ ਸੀਗੇ ਐਕਸਪਲੇਨ ਕਰਨ ਲਈ, ਡਿਬੇਟ ਕਰਨ ਲਈ। ਬਟ ਮੈਂ ਉਹਨਾਂ ਨੂੰ ਕਹਿੰਦਾ ਸੀਗਾ, ਇਹ ਜਿਹੜਾ ਸਕੂਲਾਂ ਦੇ ਵਿੱਚ ਲਾਉਣਾ, ਇਹ ਬੱਚੇ ਡਰੱਗ ਨਹੀਂ ਕਰਦੇ ਹੈਗੇ। So there's no stigma. ਉਹਨਾਂ ਨੂੰ ਸਿਰਫ ਉਹਨਾਂ ਦੀ ਭਲਾਈ ਲਈ ਉਹਨਾਂ ਨੂੰ ਦੱਸਣਾ ਪੈਣਾ ਹੈਗਾ, ਉਹ ਟਰਾਈ ਨਾ ਕਰ। That's right. Right? Yes. ਮੈਂ ਕਿਹਾ ਇਹ ਬਿੱਲ, ਇਹਦਾ ਮਤਲਬ ਨਹੀਂ ਹੈਗਾ ਤੂੰ ਸ਼ੇਮ That's right. ਜਿਹੜੇ ਡਰੱਗ ਕਰਦੇ ਹੈਗੇ ਆ। Yes. ਉਹ ਸੈਪਰੇਟ ਇਸ਼ੂ ਆ, ਰਾਈਟ? ਇਹ ਬਿੱਲ ਦਾ ਮਕਸਦ ਇਹ ਨਹੀਂ ਹੈਗਾ ਟੂ ਡੀਲ ਵਿਦ ਦੈਟ ਪੋਪੂਲੇਸ਼ਨ। ਇਹ ਬਿੱਲ ਦਾ ਮਤਲਬ ਹੈਗਾ ਬੱਚਿਆਂ ਦੇ ਨਾਲ ਹੀ ਡੀਲ ਕਰਨਾ ਜਿਹੜੇ ਬੱਚੇ ਡਰੱਗ ਨਹੀਂ ਕਰਦੇ ਹੈਗੇ। Yes. ਉਹਨਾਂ ਨੂੰ ਸਿਖਾ ਲੈਣਾ ਪਏ ਡਰੱਗਸ ਆਰ not safe. ਹਾਂ, ਸੋ ਲੇਟਰ ਔਨ ਲਾਈਫ ਦੇ ਵਿੱਚ ਉਹ ਪੀਅਰ ਪ੍ਰੈਸ਼ਰ ਦੇ ਵਿੱਚ ਨਾ ਆ ਜਾਣ, ਐਂਡ ਉਹਨਾਂ ਨੂੰ ਪਹਿਲਾਂ ਹੀ ਪਤਾ ਹੋਵੇ ਇਹ ਗਲਤ ਚੀਜ਼ ਹੈਗੀ ਆ। ਨਾਟ ਓਨਲੀ ਟੂ ਸੇ ਨੋ, ਉਹ ਬਿੱਲ ਦਾ ਇਹ ਮਕਸਦ ਸੀਗਾ ਟੂ ਟੀਚ ਇਹਦਾ ਹੈਲਥ ਕਨਸੀਕੁਐਂਸ ਕੀ ਹੈਗਾ, ਰਾਈਟ? ਜਿੱਦਾਂ ਫੋਰ ਐਗਜ਼ਾਮਪਲ BC ਗਵਰਨਮੈਂਟ ਪ੍ਰਮੋਟ ਕਰਦੀ ਹੈਗੀ ਸਿਗਰਟ ਜਿਹੜੇ ਹੈਗੇ ਆ, ਉਹਨਾਂ ਦੇ ਹੈਲਥ ਇਫੈਕਟ ਦੱਸਣੇ ਚਾਹੀਦੇ ਆ ਜੇ ਕੋਈ ਖਰੀਦਦਾ ਸਿਗਰਟ, ਪੈਕੇਜਿੰਗ ਤੇ ਲਿਖਿਆ ਹੁੰਦਾ। ਯੂ ਆਰ ਐਬਸੋਲੂਟਲੀ ਰਾਈਟ। ਸੋ ਉਹ ਸਟਿਗਮੇਟਾਈਜ਼ ਕਰਦੇ ਆ, ਜਿਹੜੀ BC ਗਵਰਨਮੈਂਟ ਆ ਉਹ ਸਟਿਗਮੇਟਾਈਜ਼ ਕਰਦੀ ਹੈ ਟੋਬੈਕੋ ਨੂੰ, ਠੀਕ ਹੈ? ਬਿਕਾਜ਼ ਉਹ ਫੀਲ ਕਰਦੇ ਆ ਉਹ ਅਸਰ ਪੈ ਜਾਂਦਾ ਪੋਜ਼ਿਟਿਵ, ਘੱਟ ਬੰਦੇ ਸਮੋਕ ਕਰਦੇ ਆ। ਦੈਟਸ ਰਾਈਟ। ਓਕੇ, ਸੋ ਹੁਣ ਉਸ ਲਈ ਸਟਿਗਮਾ ਇਹਨਾਂ ਲਈ ਠੀਕ ਆ, ਬਟ ਜਦੋਂ ਡਰੱਗ ਆਉਂਦੀ ਹੈਗੀ ਹੈ, ਨਸ਼ੇ ਪੱਤੇ ਦੀ ਗੱਲ ਆਉਂਦੀ ਹੈਗੀ ਹੈ, ਉਹਦੇ ਲਈ ਸਟਿਗਮਾ ਇਹਨਾਂ ਲਈ ਠੀਕ ਨਹੀਂ ਹੈਗਾ। ਸੋ ਯੂ ਆਰ ਸੇਇੰਗ ਦੇਰ ਹਿਪੋਕ੍ਰਿਟਸ ਕਰਕੇ ਜਦੋਂ ਅਸੀਂ ਸਿਗਰਟ ਦੇ ਪੈਕੇਜ ਦੇਖੀਏ, ਦੇ ਇਵਨ ਹੈਵ ਅ ਗ੍ਰਾਫਿਕ ਫੋਟੋ ਔਨ ਦੇਅਰ ਆਫ ਸਮਨ ਦੈਟ ਹੈਜ਼ ਕੈਂਸਰ ਔਰ ਸਮਥਿੰਗ ਆਫ ਦ ਮਾਊਥ। ਸੋ ਤੁਹਾਡੀ ਗੱਲ ਬਿਲਕੁਲ ਸਹੀ ਆ। ਵਨ ਸਾਈਡ ਦੇਰ ਸੇਇੰਗ ਸਟਿਗਮਾ, ਦੂਜੇ ਪਾਸੇ ਦੇਰ ਇਜ਼ ਨੋ ਸਟਿਗਮਾ। Doesn't make any sense. No. Right? And that's one part of that word. ਜੇ word ਦੀ ਲਫ਼ਜ਼ ਦਾ ਮਤਲਬ ਦੇਖਦੇ ਹੈਗੇ ਆ, ਬਟ ਜਿਹੜਾ ਸੈਗਮੈਂਟ ਆਫ ਪੋਪੂਲੇਸ਼ਨ ਇਹ ਬਿੱਲ ਨੇ ਡੀਲ ਕਰਨਾ ਸੀਗਾ, ਇਟ ਡਜ਼ਨਟ ਈਵਨ ਉਹਨਾਂ ਦੇ ਨਾਲ ਨਹੀਂ ਡੀਲ ਕਰਦਾ ਹੈਗਾ ਜਿਹੜੇ ਆਲਰੇਡੀ ਐਡਿਕਟਡ ਹੈਗੇ ਆ, ਰਾਈਟ? ਇਹ ਡੀਲ ਕਰਦਾ ਹੈਗਾ ਜਿਹੜੇ ਬੱਚੇ ਨਹੀਂ ਕਰਦੇ ਡਰੱਗ, ਰਾਈਟ? ਸੋ ਉਹਨਾਂ ਨੂੰ ਰੱਖਣ ਲਈ ਸਹੀ ਪੈਥ ਤੇ। ਸੋ ਬੱਚਿਆਂ ਨੂੰ ਦੱਸਣ ਲਈ ਹੈਲਥ ਕਨਸੀਕੁਐਂਸ ਕੀ ਹੈਗੇ ਆ, ਉਹਨਾਂ ਦੇ ਸੋਸ਼ਲ ਕਨਸੀਕੁਐਂਸ ਕੀ ਹੈਗੇ। ਫੋਰ ਐਗਜ਼ਾਮਪਲ
ਜੇ ਉਹ ਡਰੱਗ ਕਰਨ ਲੱਗ ਪਏ ਐਟ ਸਮ ਟਾਈਮ ਉਹਨਾਂ ਦੇ ਫੈਮਿਲੀ ਤੇ ਕੀ ਅਸਰ ਪੈ ਸਕਦਾ, ਉਹਨਾਂ ਦੇ ਫਰੈਂਡ ਸਰਕਲ ਤੇ ਕੀ ਅਸਰ ਪੈ ਸਕਦਾ, ਉਹਨਾਂ ਦੇ ਸੋਸ਼ਲ ਸਰਕਲ ਤੇ ਕਿੱਦਾਂ ਅਸਰ ਪੈ ਸਕਦਾ, ਐਂਡ ਜਿਨ੍ਹਾਂ ਨੂੰ ਉਹ ਕੇਅਰ ਕਰਦੇ ਆ ਉਹਨਾਂ ਤੇ ਕਿੱਦਾਂ ਅਸਰ ਪੈ ਸਕਦਾ ਹੈ, ਐਂਡ ਕਾਨੂੰਨ ਦੇ ਕੀ ਇਫੈਕਟ ਹੋ ਸਕਦੇ ਹੈਗੇ ਆ ਜੇ ਉਹ ਡਰੱਗ ਕਰਦੇ ਆ। ਸੋ ਸਾਰਾ ਕੁਝ ਇਹ ਦੱਸਣਾ। ਐਂਡ ਆਲਸੋ ਰਾਈਟ ਨਾਓ ਆਪਾਂ ਮਿਕਸਡ ਮੈਸੇਜ ਦੇਖ ਰਹੇ ਹੈਗੇ ਆ। ਫॉर एग्जांपल ਨਨਾਈਮੋ ਦੇ ਵਿੱਚ ਇੱਕ ਸਕੂਲ ਸੈਂਕਸ਼ਨਡ ਇਵੈਂਟ ਸੀਗਾ, ਉਹਦੇ ਵਿੱਚ ਫਲੈਸ਼ ਕਾਰਡ ਵੰਡੇ ਗਏ ਸੀਗੇ। ਫਲੈਸ਼ ਕਾਰਡਾਂ ਦੇ ਵਿੱਚ ਲਿਖਿਆ था ਜਿਹੜੇ ਹਾਰਡ ਡਰੱਗ ਆ, ਐਕਸਟਸੀ ਹੋਇਆ, ਮੈਥ ਹੋਇਆ, ਕੋਕੇਨ ਹੋਇਆ, ਉਹਦੇ ਵਿੱਚ ਲਿਖਿਆ ਸੀਗਾ ਜਿਹੜੇ ਫਲੈਸ਼ ਕਾਰਡ ਸੀਗੇ ਉਹ ਵੈਰੀ ਕਲਰਫੁਲ ਸੀਗੇ, ਉਹ ਲੱਗਦਾ ਤਾਂ ਕੋਈ ਕੈਂਡੀ ਵੇਚਦਾ ਸੀਗਾ ਉਹਦੇ ਵਿੱਚੋਂ, ਰਾਈਟ, ਲੱਗਦਾ ਬੱਚਿਆਂ ਲਈ ਤਾਂ ਵੈਰੀ ਕਲਰਫੁਲ ਸੀਗਾ, ਐਂਡ ਉਹਦੇ ਵਿੱਚ ਲਿਖਿਆ था ਸੇਫਲੀ ਕਿੱਦਾਂ यूज हो सकता है, drugs किद्दां यूज करने हैं, या सेफली किद्दां हो सकता। is this in elementary school, ਇਹ ਸਕੂਲ ਸੈਂਕਸ਼ਨਡ ਇਵੈਂਟ ਸੀਗਾ, ਉੱਥੇ ਬੱਚੇ ਯੰਗ ਐਸ 10 ਸਾਲਾਂ ਦੇ ਵੀ ਸੀਗੇ। ਸੋ MLA Kooner ਤੁਸੀਂ ਕਹਿ ਰਹੇ ਆ ਕਿ ਡਰੱਗ ਐਜੂਕੇਸ਼ਨ ਤੁਹਾਡਾ ਜਿਹੜਾ ਬਿੱਲ ਸੀ ਉਹ ਨਹੀਂ ਪਾਸ ਹੋਇਆ, ਪਰ ਬੱਚਿਆਂ ਨੂੰ ਡਰੱਗਸ ਬਾਰੇ ਸਿਖਾਉਣਾ ਉਹਨਾਂ ਨੇ ਫਲੈਸ਼ ਕਾਰਡਸ ਤੇ ਦੱਸਿਆ ਪਈ ਜੇ ਤੁਸੀਂ ਡਰੱਗਸ ਕਰਨੇ ਇਦਾਂ ਸੇਫਲੀ ਤੁਸੀਂ ਕਰੋ। ਉਹ ਇੱਕ ਇਨਸੀਡੈਂਟ ਹੋਇਆ ਸੀਗਾ, ਰਾਈਟ, ਇੱਕ ਪੇਰੈਂਟ ਨੇ ਦੇਖ ਲਿਆ, ਉਹਨਾਂ ਦੇ 10 ਉਹਨਾਂ ਦਾ ਬੱਚਾ ਸੀਗਾ ਉਹ ਤੇ 10 ਸਾਲਾਂ ਦਾ, ਉਹਨਾਂ ਨੇ ਦੇਖ ਲਿਆ, ਉਹਨਾਂ ਨੇ ਕਿਹਾ ਇਹ ਬਹੁਤ ਗਲਤ ਗੱਲ ਹੈ, ਸਕੂਲ ਸੈਂਕਸ਼ਨ ਇਵੈਂਟ ਇੱਥੇ ਫਲੈਸ਼ ਕਾਰਡ ਹੈ, ਉਹਨਾਂ ਨੇ ਮੀਡੀਆ ਨੂੰ ਸਟੋਰੀ ਚੱਲ ਗਈ, ਇਟ ਵਾਸ ਕਵਰੇਜ, ਕਾਫੀ ਕਵਰੇਜ ਉਹਦੀ ਹੋਈ ਉਹ ਸਟੋਰੀ ਦੀ। ਉਹਨਾਂ ਦੀ ਮੰਮੀ ਦੇ ਨਾਲ ਗੱਲ ਕੀਤੀ, 10 year old ਦੀ ਮੰਮੀ ਦੇ ਨਾਲ ਗੱਲ ਕੀਤੀ, ਉਹ ਕਹਿੰਦੀ ਲੁੱਕ ਇਹ ਕੰਸਰਨਿੰਗ ਆ, ਦੇਖ ਕਿੰਨਾ ਕਲਰਫੁਲ ਹੈਗੇ ਆ, ਬੱਚਿਆਂ ਨੇ ਕੀ ਇਹ ਕਲਰਫੁਲ ਦੇਖ ਕੇ ਬੱਚਿਆਂ ਨੇ ਕੀ ਸੋਚਿਆ। ਗਵਰਨਮੈਂਟ ਦਾ ਕੀ ਜਵਾਬ ਸੀ? ਉਹ ਜੀ ਸਕੂਲ ਡਿਸਟ੍ਰਿਕਟ ਉਹਨਾਂ ਨੇ ਕਿਹਾ ਤਾਂ ਸੌਰੀ ਅਪੋਲੋਜੀ ਕਰ ਲਈ, ਰਾਈਟ, ਬਟ ਦ ਬਾਟਮ ਲਾਈਨ ਇਜ਼ ਇੱਦਾਂ ਦੇ ਇਨਸੀਡੈਂਟ ਦਿਸ ਰਹੇ ਹੈਗੇ ਆ, ਨਿਊਜ਼ ਦੇ ਵਿੱਚ ਆਉਂਦੇ ਹੈਗੇ ਇੱਦਾਂ ਦੇ ਇਨਸੀਡੈਂਟ। ਸੋ ਇਹ ਮਿਕਸਡ ਮੈਸੇਜਿੰਗ ਆ। ਸੋ ਸਾਨੂੰ ਜਿਹੜੇ ਬੱਚੇ ਆ ਯੂ ਕੈਨਟ ਗਿਵ them confusing ਮੈਸੇਜਿੰਗ, ਕਲੀਅਰ ਮੈਸੇਜਿੰਗ ਹੋਣੀ ਚਾਹੀਦੀ ਹੈਗੀ ਆ, ਐਂਡ ਕੰਸਿਸਟੈਂਟ। ਜਿਹੜੇ ਡਰੱਗ ਉਹ ਮਾੜੇ ਹੈਗੇ ਆ, ਐਂਡ ਤੁਸੀਂ ਰਾਈਟ ਨਾਓ ਤਾਂ ਟਰਾਈ ਨਹੀਂ ਕਰਦੇ, ਟਰਾਈ ਵੀ ਨਹੀਂ ਕਰਨੇ ਚਾਹੀਦੇ ਹੈਗੇ ਇਨਟੂ ਦ ਫਿਊਚਰ। ਐਂਡ ਸੋ ਲਾਈਕ ਮੈਂ ਪਹਿਲਾਂ ਕਹਿੰਦਾ ਸੀਗਾ ਇਸ ਬਿੱਲ ਦਾ ਨੈਸ਼ਨਲ ਕਵਰੇਜ ਵੀ ਹੋਇਆ, ਨੈਸ਼ਨਲ ਪੋਸਟ ਨੇ ਕਵਰ ਕੀਤਾ, ਇਸ ਬਿੱਲ ਨੂੰ ਇੰਟਰਨੈਸ਼ਨਲ ਕਵਰੇਜ ਵੀ ਮਿਲਿਆ, ਇਟਸ ਕਵਰਡ ਬਾਈ ਦ ਡੇਲੀ ਨਿਊਜ਼ UK, ਰਾਈਟ। ਸੋ ਐਂਡ ਕਿਉਂ ਕਵਰੇਜ ਹੋਇਆ? Because it's a big issue. It is a big issue, yeah. We needed that to go through to protect our youth. ਪਰ ਇਹ ਹੁਣ ਬਿੱਲ ਜਦੋਂ ਉਹਨਾਂ ਨੇ ਟਰਨ ਡਾਊਨ ਕਰ ਦਿੱਤਾ ਪਈ ਨਹੀਂ ਹੋਣਾ, what's the next thing then? Well, ਜਦੋਂ ਇੱਕ ਵਾਰੀ ਟਰਨ ਡਾਊਨ ਹੋ ਜਾਂਦਾ ਬਿੱਲ, ਤੁਸੀਂ ਕੋਈ ਕੁਐਸਚਨ ਨਹੀਂ ਕਰ ਸਕਦੇ ਉਹਨੇ ਡਿਬੇਟ ਦੇ ਵਿੱਚ ਉਸ ਬਾਰੇ। ਸੋ ਇਟਸ that issue by the NDP voting it down, they terminate the debate, right? But ਮੈਂ ਹਟਣਾ ਨਹੀਂ ਹੈਗਾ, I'm going to talk about this issue in whichever form I can. Because it's an important one. ਸਾਨੂੰ ਬੱਚਿਆਂ ਨੂੰ ਦੱਸਣਾ ਚਾਹੀਦਾ ਹੈਗਾ ਗਲਤ ਚੀਜ਼ ਹੈ, ਨਸ਼ੇ ਪੱਤੇ ਤੋਂ ਦੂਰ ਰਹਿਣਾ ਚਾਹੀਦਾ ਹੈਗਾ, ਰਾਈਟ। ਸੋ ਜਿਹੜਾ ਵੀ I've been invited to speak on a panel and in a few weeks from now, and to talk about drug use prevention. So I will मैं अपनी पूरी कोशिश करनी हैगी है to advocate against drugs. Good. Because ये बहुत गलत चीज़ है. Yeah, that's another thing you're doing for the community. Thank you for that. As time, a lot of kids, a lot of youth are saying that they don't have jobs. They're not getting the training they need. Can you speak to that? Well, I can tell you that I don't know what the stats were. Like 1 in 2 youth people are thinking about leaving the province. Yeah. They feel ਇੱਥੇ ਸੋਚਦੇ ਆ ਕੋਈ future ਨਹੀਂ ਹੈਗਾ. Yes. And economy is very bad. It is very bad. Very bad. Recently ਮੈਂ ਕਿਸੇ ਦੇ ਨਾਲ ਗੱਲ ਕਰਦਾ ਸੀਗਾ, university education ਹੈਗੀ ਆ, and they can't find a job ਨਹੀਂ ਉਹਨਾਂ ਨੂੰ ਮਿਲਦੀ ਹੈਗੀ, right? University educated degree, but job ਨਹੀਂ ਮਿਲਦੀ, right? So situation is very very bad. ਜੋ ਆਪਾਂ ਦੇਖ ਰਹੇ ਹੈਗੇ ਆ ਜਿਹੜੀ ਇਸ ਗਵਰਨਮੈਂਟ ਹੈ ਇਹਨੇ ਆਪਣੇ ਜਿਹੜੇ ਗਵਰਨਮੈਂਟ ਜੌਬ ਵਧਾਏ ਆ, ਇਹਨਾਂ ਦੇ ਜਿਹੜੇ ਸਪੋਰਟਰ ਉਹਨਾਂ ਨੂੰ ਦਿੱਤੇ ਹੈਗੇ ਆ ਜੌਬ, ਐਂਡ ਇਹ ਨਿਊਜ਼ ਦੇ ਵਿੱਚ ਕਾਫੀ ਆਉਂਦਾ ਹੈਗਾ ਕਿ ਪ੍ਰੀਮੀਅਰਸ ਆਫਿਸ ਕਿੱਡਾ ਵੱਡਾ ਹੋ ਗਿਆ, ਇਹਨਾਂ ਦੀ ਬਿਊਰੋਕਰੇਸੀ ਕਿੱਡੀ ਵੱਡੀ ਹੋ ਗਈ, ਰਾਈਟ? ਜੌਬ ਐਂਡਲੈਸ ਮਿਲਦੇ ਹੈਗੇ, ਬਟ ਜਿਹੜੇ ਸਾਡਾ ਪ੍ਰਾਈਵੇਟ ਸੈਕਟਰ ਆ ਉਹਦੇ ਵਿੱਚ ਗਰੋਥ ਨਹੀਂ ਹੋ ਰਹੀ ਹੈਗੀ,
right? Private sector, most biggest part of the economy is the private sector. Yeah. And ਜਦੋਂ ਤੁਸੀਂ also private sector ਨੂੰ support ਨਹੀਂ ਕਰਦੇ ਫਿਰ revenue ਨਹੀਂ ਇੰਨਾ ਹੋਣਾ ਹੈਗਾ ਸੋ ਹੁਣ basically ਜੇ revenue ਨਹੀਂ ਹੋਣਾ ਜੇ ਹੁਣ ਇਹ BC ਸਰਕਾਰ ਪੈਸੇ ਖਰਚਦੀ ਹੈ ਜਿੱਦਾਂ ਖਰਚਦੀ ਹੈਗੀ ਆ ਜਦੋਂ revenue ਨਹੀਂ ਆਉਂਦਾ ਫਿਰ deficit ਵੱਧਦਾ ਹੈਗਾ right ਸੋ ਤੁਸੀਂ ਦੇਖਿਆ ਜਦੋਂ ਜਾਨ ਹੌਰਗਨ ਡੇਵਿਡ ਈਬੀ ਨੂੰ ਲੀਡਰਸ਼ਿਪ ਫਰਾ ਕੇ ਗਏ ਉਦੋਂ $6 billion surplus ਸੀਗਾ surplus okay yeah fast forward ਹੁਣ ਕਿੰਨੇ 2 ਸਾਲ ਹੋ ਗਏ ਜਦੋਂ ਡੇਵਿਡ ਈਬੀ ਬਣਿਆ ਪ੍ਰੀਮੀਅਰ right ਹੁਣ $12 billion ਦੇ ਅੱਖ ਤੱਕ ਹੈਗਾ ਡੈਫਿਸਿਟ unbelievable 6 billion surplus to $12 billion deficit right and then on top of it the private sector not growing we have so many mining projects that are ready to go and they're just not moving right so a lot of the people in the private sector they're struggling the people in the construction industry ਦੇ ਵਿੱਚ ਤੁਸੀਂ ਗੱਲ ਕਰੋ ਕਿਸੇ ਦੇ ਨਾਲ ਉਹ struggle ਕਰ ਰਹੇ ਆ ਦੇਖੋ ਸਾਡੀ community ਲਈ construction industry ਬਹੁਤ ਬੜੀ ਆ very much right ਬਹੁਤ ਬੜੀ ਆ and ਬਹੁਤ ਜ਼ਿਆਦਾ struggle ਹੋ ਰਿਹਾ ਹੈਗਾ economy that's construction is a big ਬੜਾ ਹਿੱਸਾ ਹੈਗਾ economy ਦਾ ਇੱਥੇ BC ਸੂਬੇ ਦੇ ਵਿੱਚ and ਬਹੁਤ struggle ਹੋ ਰਿਹਾ ਹੈਗਾ ਜੇ ਜਿਹੜੇ ਮਰਜ਼ੀ ਬੰਦੇ ਦੇ ਨਾਲ ਗੱਲ ਕਰੋ ਕਹਿੰਦੇ ਮੰਦਾ ਹਾਲ ਆ right wow so that's a tough one the comparison of the surplus versus the deficit that's a hard pill to swallow that's a big one ਹੁਣ ਮੈਂ ਸਟੋਰੀ ਸੁਣੀ ਸੀਗੀ ਕਿ ਜਿਹੜੇ ਵਿਚਾਰੇ ਰਿਚਮੰਡ ਦੇ ਵਿੱਚ ਆਪਣੇ 1975 ਤੋਂ ਲੈ ਕੇ ਹੁਣ ਤੱਕ ਆਪਣੇ ਟੈਕਸਸ ਦੇ ਰਹੇ ਆ ਆਪਣੇ ਖੁਸ਼ੀ ਮਨਾਉਂਦੇ ਪਿਆ ਸਾਡਾ ਇੰਨਾ ਸੋਹਣਾ ਘਰ ਆ ਹੁਣ ਪਤਾ ਲੱਗਦਾ ਕਿ ਜਿਹੜੀ ਜ਼ਮੀਨ ਤੇ ਉਹਨਾਂ ਦਾ ਘਰ ਆ ਮੇਬੀ ਸ਼ਾਇਦ ਉਹਨਾਂ ਦੀ ਨਹੀਂ ਜ਼ਮੀਨ ਹੈਗੀ ਮੇਬੀ ਇਟ ਡਸਨਟ ਇਵਨ ਬਿਲੋਂਗ ਟੂ them legally tell me about that ਇਹ ਤੇ ਮੈਂ ਹੈਰਾਨ ਹੋ ਗਈ ਸੁਣ ਕੇ so ਹੁਣ ਮੈਂ MLA ਹੈਗਾ ਰਿਚਮੰਡ ਕੁਈਨਸਬਰੋ ਦਾ ਇਲਾਕਾ ਹੈਗਾ ਰਾਈਟ ਉਹ ਕਾਫੀ ਬੜਾ ਇਲਾਕਾ ਸੋ neighboring areas ਹੈਗੇ ਆ Richmond and then North Delta then Ladner and then even Burnaby, Vancouver. It's a very large area. That's all yours. Okay. So and then it also includes Richmond includes include ਹੈਗਾ New West ਦਾ ਜਿਹੜਾ part ਆ Queensborough ਵੀ ਵਿੱਚ ਹੈਗਾ and so ਇੱਕ part ਜਿਹੜਾ ਹੈਗਾ ਮੇਰੀ constituency ਦਾ ਮੇਰੀ riding ਦਾ ਜਿਹੜਾ Richmond ਦਾ part ਇੱਕ Richmond ਦਾ part ਜਿਹੜਾ ਜੋ ਹੈਗਾ ਉਹਦੇ ਵਿੱਚ Supreme Court decision ਆਇਆ Cowichan tribes and ਉਹਦੇ ਉਸ decision ਦੇ ਨਾਲ decision ਨੇ decide ਕੀਤਾ certain portion of my riding ਉਹਦੇ ਉੱਤੇ ਹੁਣ Aboriginal title ਆ ਚੁੱਕੀ ਆ ਸੋ ਉਹਦਾ ਮਤਲਬ ਹੈ ਜਿਹੜੇ ਪ੍ਰਾਈਵੇਟ ਕਈ ਲੈਂਡ ਓਨਰ ਸੀਗੇ ਮੈਨੂੰ ਕਈ ਜਾਣਦੇ ਹੈਗੇ ਆ ਐਂਡ ਉਹਨਾਂ ਦੇ ਘਰਾਂ ਤੇ ਐਬਰੀਜਨਲ ਟਾਈਟਲ ਆ ਚੁੱਕੀ ਹੈਗੀ ਆ ਐਂਡ ਸੋ ਉਹਨਾਂ ਨੂੰ ਫੀਲ ਹੋ ਰਿਹਾ ਹੈਗਾ ਬਟ ਜਿਹੜਾ ਇਹ ਡਿਸੀਜਨ ਆ ਇਹ ਡਿਸੀਜਨ ਹੈਗਾ BC ਸੂਬੇ ਦੀ ਕੋਰਟ ਦਾ ਹੈਗਾ ਸੁਪਰੀਮ ਕੋਰਟ ਦਾ ਹੈਗਾ ਠੀਕ ਹੈ ਸੋ ਉਹਦਾ ਮਤਲਬ ਹੈਗਾ ਜੋ ਇਹ BC ਸੁਪਰੀਮ ਕੋਰਟ ਡਿਸਾਈਡ ਕਰਦਾ ਹੈਗਾ ਇਹ ਡਿਸੀਜਨ ਪੂਰੇ ਸੂਬੇ ਦਾ ਠੀਕ ਹੈ ਸੋ ਇੰਪੋਰਟੈਂਟ ਫੈਕਟਰ ਇਹ ਆ ਜਿਹੜਾ ਲਾ ਲਓ 95% ਜਿਹੜਾ BC ਦਾ ਲੈਂਡ ਹੈ ਇਹਨਾਂ ਉੱਤੇ ਲੈਂਡ ਕਲੇਮਾਂ ਹੈਗੀਆਂ by the Aboriginal different Aboriginal group ਹੈਗੇ ਆ ਉਹਨਾਂ ਨੇ ਕਲੇਮਾਂ ਕੀਤੀਆਂ ਹੈਗੀਆਂ whether ਉਹ ਸਾਰੇ successful ਹੋ ਗਏ ਉਹ different issue ਆ ਪਰ ਕਲੇਮਾਂ ਹੈਗੀਆਂ ਸੋ ਹੁਣ ਜੇ ਆਹ decision ਹੋ ਗਿਆ decision ਹੋਇਆ ਹੈਗਾ and ਜੇ ਸਟਿਕ ਕਰਦਾ ਹੈਗਾ ਇਹਦਾ ਮਤਲਬ ਹੋਣਾ ਜਿਹੜੇ ਦੂਸਰੇ ਵੀ ਕਲੇਮਾਂ ਜਿੱਥੇ 95% ਪਾਰਟ ਹੈਗੇ BC ਸੂਬੇ ਦੇ ਇਹ ਪ੍ਰੈਸੀਡੈਂਟ ਹੋਣਾ ਹੈਗਾ ਫਿਰ ਕੇਸ ਚੱਲੂਗੇ ਇਨ ਹਰੇਕ ਜਗ੍ਹਾ ਤੇ ਫਿਰ ਜੋ ਕੁਛ ਆਲਰੇਡੀ ਹੋ ਚੁੱਕਾ ਜੇ ਉਹ ਕਹਤਾ ਪਈ ਤੁਹਾਨੂੰ ਪੈਸੇ ਤੁਹਾਡੀ ਲੈਂਡ ਨਹੀਂ ਹੈਗੀ ਫਿਰ ਗਾਹਾਂ ਜਿਹੜੇ ਬਾਕੀ ਦੇਵੇ ਉਹਨੂੰ ਵੀ ਆਪਣੀ ਲੈਂਡ ਸ਼ਾਇਦ ਦੇਣੀ ਪਊਗੀ ਉਹ ਜੇ ਉੱਥੇ ਐਬਰੀਜਨਲ ਟਾਈਟਲ ਆ ਚੁੱਕਾ ਹੈਗਾ ਪਰ ਪ੍ਰੈਸੀਡੈਂਟ ਦਾ ਇਹ ਮਤਲਬ ਆ ਇਹ ਹੋਰ ਜਗ੍ਹਾ ਦੇ ਵਿੱਚ ਵੀ ਇਹ ਆ ਸਕਦਾ ਹੈਗਾ ਡਸਨਟ ਮੈਟਰ ਹੋਰ ਸਿਟੀਆਂ ਤਾਂ ਸਹੀ ਹੋਇਆ ਪਰ ਇਹ ਕਿੱਦਾਂ ਹੋ ਸਕਦਾ 50 ਸਾਲਾਂ ਤੋਂ ਬਾਅਦ ਆਲ ਆਫ ਅ ਸਡਨ ਕਹਿੰਦੇ ਉਹ ਐਕਚੁਅਲੀ ਨੋ ਸੌਰੀ ਤੁਹਾਡੀ ਜ਼ਮੀਨ ਨਹੀਂ ਹੈਗੀ ਇਹ ਕਿੱਦਾਂ ਹੋ ਸਕਦਾ ਸਟੀਵ
ਵੈਲ ਇਹਦਾ ਜਿਹੜਾ ਸਾਡੇ ਕੋਲ ਲੈਂਡ ਟਾਈਟਲ ਸਿਸਟਮ ਹੈਗਾ ਸੋ ਸਾਰਿਆਂ ਨੇ ਜਿਹੜੀਆਂ ਜ਼ਮੀਨਾਂ ਲਈਆਂ ਹੈਗੀਆਂ ਇਹ BC ਸੂਬੇ ਦੀ ਜਿਹੜੀ ਸਰਕਾਰ ਆ ਕਰਾਊਨ BC ਸੂਬੇ ਦੀ ਸਰਕਾਰ ਉਹਨਾਂ ਨੇ ਗ੍ਰਾਂਟ ਕੀਤਾ ਹੈਗਾ ਫੀ ਸਿੰਪਲ ਉਹਨੇ ਕਿਹਾ ਓਕੇ ਤੁਸੀਂ ਜ਼ਮੀਨ ਲੈ ਲਓ ਫਿਰ ਬੰਦਿਆਂ ਨੇ ਜ਼ਮੀਨ ਖਰੀਦੀਆਂ ਹੈਗੀਆਂ ਫਰਮ ਦਾ ਪ੍ਰੋਵਿੰਸ਼ੀਅਲ ਅਥਾਰਟੀ ਠੀਕ ਹੈ ਐਂਡ ਸੋ ਇਹ ਅੰਡਰ ਦਾ ਲੈਂਡ ਟਾਈਟਲ ਸਿਸਟਮ ਚੱਲਿਆ ਹੈਗਾ ਬਟ ਜਿਹੜਾ ਹੁਣ ਐਬੋਰੀਜਨਲ ਟਾਈਟਲ ਦਾ ਚੱਕਰ ਹੈ ਇਟਸ ਨਾਟ ਵਿਦਨ ਦਾ ਲੈਂਡ ਟਾਈਟਲ ਸਿਸਟਮ ਇਟਸ ਟੋਟਲੀ ਸੈਪਰੇਟ and group ਕਹਿੰਦੇ ਆ ਉਹਨਾਂ ਦਾ constitutional right ਹੈਗਾ outside the land title system so it's something parallel so but ਜਿਹੜਾ aboriginal title ਆ and land title ਆ ਉਹ ਦੋਨੇ ਸੇਮ ਚੀਜ਼ ਦਿੰਦੇ ਹੈਗੇ ਆ ਫॉर ਐਗਜ਼ਾਮਪਲ ਜੇ ਤੁਸੀਂ ਲੈਂਡ ਟਾਈਟਲ ਦੇ ਵਿੱਚੋਂ ਤੁਸੀਂ ਪ੍ਰਾਈਵੇਟ ਲੈਂਡ ਲੈਂਦੇ ਹੈਗੇ ਆ ਤੁਹਾਨੂੰ ਰਾਈਟ ਮਿਲਦਾ ਹੈਗਾ ਯੂਜ਼ ਕਰਨ ਲਈ ਉਹ ਲੈਂਡ ਐਕਸਕਲੂਸਿਵ ਪੋਜੈਸ਼ਨ ਲੈਣ ਲਈ ਐਂਡ ਇੰਜੋਏ ਕਰਨ ਲਈ ਐਂਡ ਉਹ ਸੇਮ ਹੀ ਚੀਜ਼ਾਂ ਐਬੋਰੀਜਨਲ ਟਾਈਟਲ ਦਿੰਦੀ ਹੈਗੀ ਆ ਸੋ ਇਸ ਕਰਕੇ ਜੇ ਦੋਨੇ ਟਾਈਟਲ ਆ ਉਹ ਕੋ ਐਗਜ਼ਿਸਟ ਨਹੀਂ ਕਰ ਸਕਦੇ ਹੈਗੇ ਜਦੋਂ ਦੋਨੇ ਚੀਜ਼ ਸੇਮ ਦਿੰਦੇ ਹੈਗੇ ਕੋ ਐਗਜ਼ਿਸਟ ਨਹੀਂ ਕਰ ਸਕਦੇ ਹੈਗੇ ਫਿਰ ਕੋਰਟ ਕਹਿੰਦਾ ਪਏ ਕਿ ਇਹਨੂੰ ਹੱਕ ਆ ਉਹ ਕਹਿੰਦੇ ਪਏ ਇਹ ਜਿਹੜੇ ਐਬੋਰੀਜਨਲ ਜਿਹੜੇ ਇੰਡੀਜਨਸ ਪੀਪਲ ਉਹਨਾਂ ਨੂੰ ਹੱਕ ਆ ਉਹ ਕੋਰਟ ਨੇ ਇਹ ਕਿਹਾ ਦੀ ਇਨ ਦਾ ਹਾਇਰਾਰਕੀ ਐਬੋਰੀਜਨਲ ਟਾਈਟਲ ਟੇਕਸ ਪ੍ਰੈਸੀਡੈਂਸ ਸੀਨੀਅਰਿਟੀ ਅਨਬਲੀਵੇਬਲ ਸੋ ਸਾਰਿਆਂ ਨੂੰ ਡਰ ਹੋਣਾ ਚਾਹੀਦਾ ਹੈ ਗੈਸ ਕਰਕੇ ਅਸੀਂ ਜਦੋਂ ਵੀ ਕੋਈ ਫੰਕਸ਼ਨ ਤੇ ਜਾਂਦੇ ਆ ਪਹਿਲਾਂ ਤਾਂ ਅਸੀਂ ਵੀ ਪੇ ਟ੍ਰਿਬਿਊਟ ਤੇ ਅਸੀਂ ਇਸ ਅਨਸੀਡਡ ਟੈਰੀਟੋਰੀ ਤੇ ਅਸੀਂ ਇੱਥੇ ਇਸ ਟਾਈਮ ਤੇ ਅਸੀਂ ਗੈਦਰ ਹੋ ਰਹੇ ਆ ਆਈ ਸੀ ਦਿਸ ਐਵਰੀ ਟਾਈਮ ਆਈ ਗੋ ਐਨੀਵੇਅਰ ਪਹਿਲਾਂ ਅਸੀਂ ਨੇਟਿਵਸ ਨੂੰ ਚੇਤੇ ਕਰਦੇ ਵੀ ਤੁਹਾਡੀ ਜ਼ਮੀਨ ਆ ਅਸੀਂ ਕਹਿੰਦੇ ਆ ਸੋ ਹੁਣ ਇਹ ਕਿੱਥੇ ਰੁਕੂਗਾ ਸਾਨੂੰ ਸਾਰਿਆਂ ਨੂੰ ਖਤਰਾ ਆ ਸਾਨੂੰ ਸਾਰਿਆਂ ਨੂੰ ਡਰ ਹੋਊਗਾ ਵੀ ਸਾਡੀ ਜ਼ਮੀਨ ਵੀ ਲੈ ਸਕਦੇ ਆ for those reasons this is the biggest landmark decision in BC's history. Yes, I would think so. Maybe even in Canada. Yeah, right? unbelievable. So it's a very significant case. ਜਿਹੜੇ ਬੰਦੇ ਹੈਗੇ ਆ ਦੇਖ how could ਜਿਨ੍ਹਾਂ ਦੇ ਜ਼ਮੀਨਾਂ ਤੇ ਲੱਗਾ ਹੈਗਾ ਉਹ ਕਹਿੰਦੇ how can this happen? Right? ਕਰਕੇ ਮੇਬੀ ਜੇ 1 ਸਾਲ ਹੁੰਦਾ ਸਟੀਵ 1 ਸਾਲ ਹੁੰਦਾ ਜਾਂ ਕੁਝ ਮਹੀਨੇ ਹੁੰਦੇ ਫਿਰ ਅੱਛਾ ਗਲਤੀ ਹੋ ਗਈ ਪਰ 50 ਸਾਲਾਂ ਤੋਂ ਬਾਅਦ ਜਿਹੜਾ ਬੰਦਾ ਆਪਣੀ ਮਿਹਨਤ ਕਰਦਾ ਹੈ ਪਿਆ ਸਾਡਾ ਘਰ ਬਣ ਗਿਆ ਸਾਡੀ ਜ਼ਮੀਨ ਤੁਸੀਂ 50 ਸਾਲ ਦੀ ਗੱਲ ਕੀਤੀ ਕਈ 50 ਸਾਲ ਤੋਂ ਜ਼ਿਆਦਾ ਵੀ ਰਹਿ ਰਹੇ ਆ ਰਾਈਟ ਉਹਨਾਂ ਨੇ ਇਨਹੈਰਿਟ ਕੀਤੇ ਹੈਗੇ ਦਾਦੇ ਤੋਂ ਫਿਰ ਪੇਰੈਂਟਸ ਤੋਂ ਫਿਰ ਬੱਚਿਆਂ ਨੂੰ ਰਾਈਟ ਲੌਂਗ ਜਨਰੇਸ਼ਨ ਕਈ ਫਾਰਮ ਆ ਉੱਥੇ ਫਾਰਮਾਂ ਤੇ ਘਰ ਆ ਰਾਈਟ ਸੋ ਬਟ ਜਿਹੜਾ ਇੱਕ ਟਾਊਨ ਹਾਲ ਵੀ ਹੋਇਆ ਸੀਗਾ ਰਿਚਮੰਡ ਉਹ ਕਹਿੰਦੇ ਸੀਗੇ BC ਸੂਬੇ ਨੇ ਆਰਗਿਊ ਨਹੀਂ ਕੀਤਾ ਆਰਗਿਊ ਕਰ ਸਕਦੇ ਸੀਗੇ ਐਬੋਰੀਜਨਲ ਟਾਈਟਲ ਐਕਸਟਿੰਗੁਇਸ਼ਮੈਂਟ ਉਹਦਾ ਮਤਲਬ ਜਦੋਂ ਲੈਂਡ ਟਾਈਟਲ ਜਦੋਂ ਕਿਸੇ ਨੂੰ ਆਮ ਬੰਦੇ ਨੂੰ ਜ਼ਮੀਨ ਮਿਲ ਜਾਂਦੀ ਆ ਉਹ ਪੈਸੇ ਦੇ ਕੇ ਲੈ ਲੈਂਦਾ ਪ੍ਰਾਈਵੇਟ ਲੈਂਡ ਲੈ ਲੈਂਦਾ ਫੀ ਸਿੰਪਲ ਲੈ ਲੈਂਦਾ ਉਹ ਕਹਿੰਦੇ ਆ ਉਹ ਰਿਚਮੰਡ ਕਹਿੰਦੀ ਇਹ BC ਸੂਬੇ ਨੂੰ ਆਰਗਿਊ ਕਰਨਾ ਚਾਹੀਦਾ ਸੀਗਾ ਜਦੋਂ ਇੱਦਾਂ ਦਾ ਸਿਚੁਏਸ਼ਨ ਆਉਂਦਾ ਦੈਨ ਆਟੋਮੈਟਿਕਲੀ ਐਬੋਰੀਜਨਲ ਟਾਈਟਲ ਐਕਸਟਿੰਗੁਇਸ਼ ਹੋ ਜਾਂਦਾ ਉਹ ਐਗਜ਼ਿਸਟ ਨਹੀਂ ਕਰਦਾ ਹੈਗਾ ਰਾਈਟ ਜਦੋਂ ਉਹ ਇਹ BC ਸੂਬੇ ਦੀ ਸਰਕਾਰ ਨੇ ਆਰਗਿਊ ਨਹੀਂ ਕੀਤਾ ਹੈ ਰਿਚਮੰਡ ਨੇ ਆਰਗਿਊ ਕੀਤਾ BC ਸੂਬੇ ਦੀ ਸਰਕਾਰ ਨੇ ਨਹੀਂ ਆਰਗਿਊ ਕੀਤਾ ਐਂਡ ਸੋ ਜਿਹੜੇ ਰਿਚਮੰਡ ਸਿਟੀ ਆਫ ਰਿਚਮੰਡ ਉਹ ਸੋਚਦੀ ਹੈ ਜੇ ਆਰਗਿਊ ਕਰਦੇ ਅਸਰ ਪੈ ਸਕਦਾ ਸੀਗਾ ਰਾਈਟ ਮੇਬੀ ਇਹ ਡਿਸੀਜਨ ਨਹੀਂ ਆਉਂਦਾ ਰਾਈਟ ਬਟ ਡੇਵਿਡ ਈਬੀ ਸਾਡੇ ਪ੍ਰੀਮੀਅਰ ਉਹ ਉਦੋਂ ਅਟਾਰਨੀ ਜਨਰਲ ਸੀਗੇ 2019 ਦੇ ਵਿੱਚ ਐਂਡ ਉਦੋਂ ਇਹਨਾਂ ਨੇ ਡਾਇਰੈਕਟਿਵ ਪਾਇਆ ਕਿਹਾ ਜਿਹੜੇ ਗਵਰਨਮੈਂਟ ਲੋਇਰ ਆ ਸਰਕਾਰੀ ਲੋਇਰ ਆ BC ਸੂਬੇ ਦੀ ਸਰਕਾਰ ਲਈ ਉਹ ਆਰਗਿਊ ਨਹੀਂ ਕਰ ਸਕਦੇ unilateral extinguishment of Aboriginal rights or title. Wow. Right? So ਉਸ ਗਵਰਨਮੈਂਟ ਡਾਇਰੈਕਟਿਵ ਕਰਕੇ ਆਰਗਿਊ ਨਹੀਂ ਕੀਤਾ ਗਿਆ ਮੁਕੱਦਮੇ ਦੇ ਵਿੱਚ ਰਾਈਟ ਜਦੋਂ ਨਹੀਂ ਆਰਗਿਊ ਕੀਤਾ ਗਿਆ ਹੁਣ ਫੈਸਲਾ ਆ ਗਿਆ ਹੁਣ ਜਿਹੜੇ ਮੈਨੂੰ ਕਈ ਜਾਣਦੇ ਹੈਗੇ ਆ ਮੇਰੇ ਕੰਸਟੀਚੂਐਂਟ ਆ ਉਹਨਾਂ ਦੇ ਘਰਾਂ ਦੇ ਐਬੋਰੀਜਨਲ ਟਾਈਟਲ ਆ very scary and the other part is that other part ਇਹਦਾ ਇਹ ਹੈਗਾ ਕਿਸੇ ਨੇ ਉਹਨਾਂ ਨੂੰ ਦੱਸਿਆ ਹੀ ਨਹੀਂ 6 ਸਾਲਾਂ ਦੀ ਟ੍ਰਾਇਲ ਚੱਲਦੀ ਹੈਗੀ ਆ ਉਹਨਾਂ ਨੂੰ ਦੱਸਿਆ ਨਹੀਂ ਹੈਗਾ ਪਤਾ ਹੀ ਨਹੀਂ ਵਿਚਾਰੇ ਉਹਨਾਂ ਨੂੰ ਕੋਈ ਚਿੱਠੀ ਨਹੀਂ ਪਾਈ BC ਸੂਬੇ ਦੀ ਸਰਕਾਰ ਨੇ ਕਿ ਆਹ ਚੱਕਰ ਚੱਲਦਾ ਹੈਗਾ ਸ਼ਾਇਦ ਤੁਸੀਂ ਦੇਖ ਲਓ ਤੁਹਾਡੇ ਕਿੱਦਾਂ ਤੁਹਾਡੇ ਤੇ ਅਸਰ ਪੈ ਸਕਦਾ ਹੈਗਾ ਹੁਣ ਨੰਬਰ 1 ਕੰਸਰਨ ਤਾਂ ਇਹ ਆ ਸਾਨੂੰ ਦੱਸਿਆ ਕਿਉਂ ਨਹੀਂ ਕਿਸੇ ਨੇ ਵਾਓ ਅਨਬਲੀਵੇਬਲ ਗੱਲਾਂ ਹੋ ਰਹੀਆਂ ਅਸੀਂ ਇੰਨੇ ਸੋਹਣੇ ਮੁਲਕ ਦੇ ਵਿੱਚ ਰਹਿ ਰਹੇ ਆ ਇੰਨਾ ਸੋਹਣਾ ਸਾਡਾ ਪ੍ਰੋਵਿੰਸ ਆ ਇਹ ਜਿਹੜੀਆਂ ਚੀਜ਼ਾਂ ਮੈਂ ਸੁਣ ਰਹੀ ਅਸੀਂ ਦੇਖ ਰਹੇ ਆ this is not
the BC that we know and love. This is a different time. So thank you ਤੁਹਾਡਾ ਬਹੁਤ ਸਾਡੀਆਂ ਗੱਲਾਂ ਨਹੀਂ ਮੁੱਕਦੀਆਂ. We have more, but this will be it for today. ਪਰ ਤੁਸੀਂ ਜੇ ਕੋਈ ਮੈਸੇਜ ਦੇਣਾ ਚਾਹੁੰਦੇ ਸਾਡੀ ਜਿਹੜੀ ਕਮਿਊਨਿਟੀ ਹੈ, your constituents, your community, ਤੁਸੀਂ ਮੈਸੇਜ ਦੇ ਸਕਦੇ ਆ. ਸੋ ਮੇਰਾ ਮੈਸੇਜ ਇਹ ਆ, ਜਿੰਨੇ ਵੀ ਕਮਿਊਨਿਟੀ ਦੇ ਮੈਂਬਰ ਆ, ਜੇ ਮੇਰੀ ਕੰਸਟੀਚੁਐਂਸੀ ਦੇ ਵਿੱਚ ਰਹਿੰਦੇ ਆ ਰਿਚਮੰਡ ਕੁਈਨਸਬਰੋ ਦੇ ਵਿੱਚ, ਜੇ ਉਹਨਾਂ ਦੇ ਕੋਈ ਕੰਸਰਨ ਆ, ਮੈਨੂੰ ਜ਼ਰੂਰ ਕੰਟੈਕਟ ਕਰਨ, ਮੇਰੇ ਆਫਿਸ ਨੂੰ ਜ਼ਰੂਰ ਕੰਟੈਕਟ ਕਰਨ. ਐਂਡ ਜੇ ਹੋਰ ਵੀ ਕੋਈ ਬੜੇ ਇਸ਼ੂ ਹੈਗੇ ਆ, ਫੋਰ ਐਗਜ਼ਾਮਪਲ ਐਕਸਟੋਰਸ਼ਨ ਦਾ ਚੱਕਰ ਚੱਲਦਾ ਹੈਗਾ, ਐਂਡ ਮੈਂ ਆਪਣੇ ਰੋਲ ਦੇ ਵਿੱਚ ਅਟਰਨੀ ਜਨਰਲ ਕ੍ਰਿਟਿਕ ਦੇ ਰੋਲ ਦੇ ਵਿੱਚ ਐਡਰੈਸ ਕਰ ਸਕਦਾ ਹੈਗਾ ਉੱਦਾਂ ਦੇ ਇਸ਼ੂ, ਉਹ ਵੀ ਮੈਂ ਡੀਲ ਕਰ ਸਕਦਾ ਹੈਗਾ. ਜਾਂ ਫਿਰ ਡਰੱਗ ਯੂਜ਼ ਪ੍ਰੀਵੈਂਸ਼ਨ ਐਜੂਕੇਸ਼ਨ ਤੁਸੀਂ ਚਾਹੁੰਦੇ ਆ, ਐਂਡ ਤੁਸੀਂ ਚਾਹੁੰਦੇ ਮੈਂ ਐਡਵੋਕੇਟ ਕਰੀ ਜਾਵਾਂ, ਐਂਡ ਤੁਹਾਡੇ ਕੋਲ ਕੋਈ ਮੈਸੇਜ ਹੈਗੇ ਆ ਉਸ ਬਾਰੇ, ਜ਼ਰੂਰ ਮੈਨੂੰ ਕੰਟੈਕਟ ਕਰਨਾ. ਐਂਡ ਔਰ ਜਿਹੜੇ ਹੋਰ ਕੋਈ ਇਸ਼ੂ ਹੈਗੇ ਆ ਜਿਹੜੇ ਮੈਂ ਤੁਹਾਨੂੰ ਹੈਲਪ ਕਰ ਸਕਦਾ, ਜਿਸ ਦੇ ਵਿੱਚ ਮੈਂ ਹੈਲਪ ਕਰ ਸਕਦਾ, ਮਦਦ ਕਰ ਸਕਦਾ ਤੁਹਾਡੀ, ਜ਼ਰੂਰ ਮੈਨੂੰ ਕੰਟੈਕਟ ਕਰਨਾ. ਥੈਂਕ ਯੂ. Steve, thank you so much for sitting with us and talking about all the important issues. ਸੱਚੀ ਦਿਲੋਂ ਧੰਨਵਾਦ ਹੈ. ਤੁਸੀਂ ਸਾਡੇ ਬੱਚਿਆਂ ਲਈ, ਸਾਡੇ ਫਿਊਚਰ ਲਈ ਤੁਸੀਂ ਸਾਰਾ ਕੁਝ ਸੋਚ ਰਹੇ and you're advocating, so thank you so much. Thank you. Yeah, ਸਤਿ ਸ਼੍ਰੀ ਅਕਾਲ. ਸਤਿ ਸ਼੍ਰੀ ਅਕਾਲ. ਇਹ ਸੀ ਸਾਡੇ ਸੈਕੰਡ ਪਾਰਟ ਸਾਂਝੀ ਗੱਲਬਾਤਾਂ with MLA Steve Kooner. ਬਹੁਤ ਵਧੀਆ ਲੱਗਾ ਮੈਨੂੰ ਇਹਨਾਂ ਨਾਲ ਗੱਲ ਕਰਕੇ ਸਾਡੀ ਕਮਿਊਨਿਟੀ ਇਸ ਟਾਈਮ ਤੇ we are suffering ਕਿ ਡਿਫਰੈਂਟ ਏਰੀਆਜ਼ ਦੇ ਵਿੱਚ, ਤਾਂ ਇਹ ਸਾਡੀ ਮਦਦ ਕਰ ਰਿਹਾ, ਸਾਡੀ ਆਵਾਜ਼ ਆ. So thank you so much for watching. We'll see you again next time. ਸਤਿ ਸ਼੍ਰੀ ਅਕਾਲ.